हर वार दी तरह आपा साहिब धन धन श्री गुरु ग्रंथ साहिब महाराज जी दी चरणा विच अरदास बेनती करन वास्ते एकत्र होए हां। सतगुरु जी, ए जो महीना अज प्रारंभ होया है, साडा सभना दा तुहाडे भाणे विच बाणी पढ़दिआं सुखमई आनंदमई बतीत होवे, ते नाल नाल आपां जो सतगुरु जी ने सानू रूहानियत दा ज्ञान बख्शिआ आपां नूं विचारन दा यतन करांगे। बख्शिश कीती है, हर जेठ जुड़न दा लोड़ी है जिस अगे सब निवन। जेठ महीने दा नाम है, जेठ तो भाव सब तो वड्डा श्रेष्ठ ताकतवर। सतगुरु जी ने निवण दी गल कीती है, झुकण दी गल कीती है, नकमस्तक होण दी गल कीती है। उंज मनुख जीवन विच कई वार झुकदा है, कई वार झुक के मत्थे टेकदा है, पर सतगुरु जी ने आख्या भाई ओ तेरा निव्या प्रवान है, ओ तेरा मत्था टेकिया प्रवान है, जदों तू भाई उस परमात्मा अगे निवेगा जिस परमात्मा अगे सारा संसार निवदा है, जो सब तो ताकतवर है, श्रेष्ठ है, जिन्हों सारी सृष्टि झुक के नमस्कार करती है, जिस अगे सब निवन, सारे ही जिन्हों झुक के नमस्कार करते ने भाई ओदे अगे तू भी निव, ओदे अगे झुक मत्था टेक, फिर तेरा निव्या प्रवान है, तेरा मत्था टेकिया प्रवान है, जो सब तो ताकतवर है, जो सब तो वड्डा है। वड्डियां तो भी वड्डा, आपां बचन पढ़दे हां, वड्डा तेरा दरबार सच्चा तुद तख्त सिर शाह पातशाह निश्चल चवर छत। जो आप वड्डा, जिहदा तख्त वड्डा, ओदे अगे झुक, ओनू नमस्कार कर, परमात्मा अगे झुकांगे नमस्कार करांगे, इहदे विच ही साडा लाभ है। क्योंकि बचन आउंदा जिस ठाकुर सो नाही चारा तां को कीजै सद नमस्कारा। सदा ही नमस्कार करिए, ते इहदे विच ही साडा संसार ते आया जिहड़ा जीवन सफल है। अगे कृपा कीती है भी ओहदे अगे निवणा, ओहनू झुक के नमस्कार करना, ओदे चरणां दे नाल जे आपां जुड़ांगे तां लाभ की है। फिर हर सज्जन दावण लग्गिया किसे ना देई बन। दावण कहिंदे ने पल्ले नूं। देखो पहली गल इह समझ लईए, जिथे मिलाप है उत्थे आनंद है, आत्मक आनंद उत्थे सुख है। जिथे विछोड़ा है, प्रभु नालों दूरी बन गई, विछोड़ा बन गया, उत्थे फिर सारे दुख रोग आके मनुख नूं चुमड़ जांदे ने। जदों तक वाहेगुरु की शरण विच रह के वाहेगुरु के नाल जुड़े हां, दा शुकराना कर रहे हां, उदों तक जीवन विच आनंद है, सुख बनिया रहिंदा है, खेड़ा बनिया रहिंदा है। हुण गुरु साहिब जी ने दस्सिया भाई जेकर उस मालक दे नाल तू जुड़िया, हर सज्जन दावण लग्गिया किसे ना देई बन। कहिंदे जे हरी वाहेगुरु दे लड़ लगे रहीए तां उह किसे जम आदक नूं इह आग्या नहीं दिंदा के जीव नूं बन के अगे ला लैण। भाव प्रभु दे लड़ लग्गिआं जमां दा जिहड़ा डर, डर नहीं रह जांदा। मनुख डर तों रहत हो के जीवन बतीत करदा है। ते बिलकुल सच्चाई है, जदों मनुख मन तन करके वाहिगुरु दे नाल जुड़दा है, बाणी नूं पढ़दा है, जदों हिरदा वाहिगुरु दे नाम विच रंगिआ जांदा है, फिर किसी भी तरह दा डर फिर मनुख नूं पौंदा नहीं। गुरु तेग बहादुर महाराज जी दे बचन आउंदे ने, भै काहू को देत नह नह पै मानत आन। फिर मनुख इस तरह जीवन बतीत करदा है, ना किसी दा डर मनदा है, ते ना ही किसी नूं झूठा डराउंदा है। भी झूठा किसे कोलों डरदा नहीं, ते झूठा किसे नूं डराउंदा नहीं। भाव निडर होके परमात्मा दी रजा विच अपना जीवन बतीत करदा है। सो गुरु साहिब ने समझाया भाई जेकर वाहिगुरु दे तू लड़ लग्या, फिर जमां दे मार सहिड़न तों बच जावेगा। भाई सुरखरू होके परमात्मा दे चरणां विच जावेगा, ते परमात्मा दे चरणां विच तैनूं भाई पक्के तौर ते थां मिलेगी। सो अगे कृपा कीती है, माणक मोती नाम प्रभ उन लगे नाही सन। हुण गुरु साहिब आखदे ने संसारक लोक अक्सर हीरे मोती लाल आदि कीमती तन इकट्ठा करन लई दौड़ भज कर रहे ने।
ਇਹ ਸੱਚਾਈ ਹੈ। ਸਾਡੇ ਸਾਰਿਆਂ ਦੀ ਜਿਹੜੀ ਦੌੜ ਭੱਜ ਹੈ, ਦਿਨ ਰਾਤ ਅਸੀਂ ਇੱਕ ਕੀਤਾ ਵੀ ਦੁਨਿਆਵੀ ਧਨ ਇਕੱਤਰ ਕਰ ਲਈਏ, ਵੱਧ ਤੋਂ ਵੱਧ ਮਾਇਆ ਸਾਡੇ ਕੋਲ ਹੋਵੇ, ਪਰ ਗੁਰੂ ਸਾਹਿਬ ਆਖਦੇ ਨੇ ਭਾਈ ਤੂੰ ਇਕੱਤਰ ਵੀ ਕਰ ਲਵੇ, ਇਕੱਤਰ ਕਰਨ ਤੋਂ ਬਾਅਦ ਵੀ ਭਾਈ ਤੈਨੂੰ ਸ਼ਾਂਤੀ ਨਹੀਂ ਆਉਣੀ, ਕਿਉਂਕਿ ਇਹ ਧਨ ਹੈ ਹੀ ਐਸਾ, ਫਿਰ ਤੈਨੂੰ ਭਾਈ ਇਹ ਤੇਰੇ ਮਨ ਅੰਦਰ ਡਰ ਬਣਿਆ ਰਹੇਗਾ ਕੋਈ ਚੋਰੀ ਨਾ ਕਰ ਲਵੇ, ਕਿਤੇ ਵਪਾਰ ਵਿੱਚ ਘਾਟਾ ਨਾ ਪੈ ਜੇ, ਕਿਤੇ ਨੁਕਸਾਨ ਨਾ ਹੋ ਜੇ। ਇਹ ਦੁਨਿਆਵੀ ਧਨ ਹੈ ਹੀ ਐਸਾ ਵੀ ਇਹਦਾ ਕਿਤੇ ਨਾ ਕਿਤੇ ਡਰ ਬਣਿਆ ਰਹਿੰਦਾ। ਅਕਸਰ ਆਪਾਂ ਦੇਖਦੇ ਹਾਂ ਆਲੇ ਦੁਆਲੇ ਵੀ ਇਸ ਦੁਨਿਆਵੀ ਧਨ ਖਾਤਰ ਭੈਣ ਭਰਾਵਾਂ ਦੀਆਂ ਲੜਾਈਆਂ ਤੱਕ ਹੋ ਜਾਂਦੀਆਂ ਨੇ। ਮਨੁੱਖ ਸਾਰੀ ਜ਼ਿੰਦਗੀ ਧਨ ਜੋੜ ਕੇ ਇਕੱਤਰ ਕਰਦਾ, ਮਰਨ ਤੋਂ ਬਾਅਦ ਇਹੀ ਧਨ ਫਿਰ ਧੀਆਂ ਪੁੱਤਰਾਂ ਦੇ ਲੜਾਈ ਦਾ ਕਾਰਨ ਬਣ ਜਾਂਦਾ। ਇਹ ਤੁਸੀਂ ਵੀ ਵੇਖਿਆ ਹੋਵੇਗਾ, ਕਿਉਂਕਿ ਜਦੋਂ ਵੰਡੀਆਂ ਪੈਂਦੀਆਂ ਨੇ, ਮੇਰੇ ਕੋਲ ਵੱਧ ਆਇਆ ਤੇਰੇ ਕੋਲ ਘੱਟ, ਵੀ ਇਹ ਜਿਹੜਾ ਫਿਰ ਲੜਾਈ ਦਾ ਹੀ ਕਾਰਨ ਬਣ ਜਾਂਦਾ ਜਿਹੜਾ ਦੁਨਿਆਵੀ ਧਨ ਹੈ। ਗੁਰੂ ਸਾਹਿਬ ਆਖਦੇ ਨੇ ਭਾਈ ਜੇਕਰ ਪਰਮੇਸ਼ਰ ਦਾ ਨਾਮ ਰੂਪੀ ਧਨ ਤੇਰੇ ਕੋਲ ਹੋਵੇਗਾ, ਜੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਚਨ ਕੀਤੇ ਨੇ, ਸਤਿਗੁਰ ਸਿੱਖ ਕੋ ਨਾਮ ਧਨ ਦੇ ਗੁਰ ਕਾ ਸਿੱਖ ਵਡਭਾਗੀ ਹੈ, ਵੀ ਵੱਡੇ ਭਾਗਾਂ ਦੇ ਨਾਲ ਜਿਹਨੂੰ ਸਤਿਗੁਰ ਕੋਲੋਂ ਨਾਮ ਧਨ ਦੀ ਪ੍ਰਾਪਤੀ ਹੋ ਗਈ, ਕਹਿੰਦੇ ਉਹਨੂੰ ਕੋਈ ਸੰਨ ਨਹੀਂ ਲਾ ਸਕਦਾ। ਸੰਨ ਤੋਂ ਭਾਵ ਪੁਰਾਣੇ ਸਮੇਂ ਵਿੱਚ ਚੋਰ ਘਰ ਦੇ ਪਿਛਲੇ ਪਾਸੇ ਪਾੜ ਲਾ ਕੇ ਸੁਰਾਖ ਕਰਕੇ ਚੋਰੀ ਕਰ ਲਿਆ ਕਰਦੇ ਸਨ। ਗੁਰੂ ਸਾਹਿਬ ਆਖਦੇ ਨੇ ਨਾਮ ਰੂਪੀ ਧਨ ਐਸਾ ਭਾਈ ਨੂੰ ਕੋਈ ਸੰਨ ਨਹੀਂ ਲਾ ਸਕਦਾ, ਤੇਰੇ ਕੋਲ ਕੋਈ ਵੰਡਾ ਨਹੀਂ ਸਕਦਾ। ਤੂੰ ਨਾਮ ਜਪਿਆ ਭਾਈ ਉਹਦਾ ਲਾਭ ਤੈਨੂੰ ਹੈ, ਕੋਈ ਧੀਆਂ ਪੁੱਤਰ ਭਰਾ ਭੈਣ ਇਹ ਤੇਰੇ ਕੋਲ ਕੋਈ ਵੰਡਵਾਵੇਗਾ ਨਹੀਂ। ਚੋਰ ਇਹਨੂੰ ਚੋਰੀ ਨਹੀਂ ਕਰ ਸਕਦਾ, ਅੱਗ ਇਹਨੂੰ ਸਾੜ ਨਹੀਂ ਸਕਦੀ, ਪਾਣੀ ਨੂੰ ਡੁਬੋ ਨਹੀਂ ਸਕਦਾ। ਜਿਹੜਾ ਗੁਰੂ ਦਾ ਬਚਨ ਹੈ ਤੇਰੇ ਹਿਰਦੇ ਚ ਵਸ ਗਿਆ, ਕਿਉਂਕਿ ਬਚਨ ਆਪਾਂ ਪੜ੍ਹਦੇ ਹਾਂ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੁੱਬੈ ਤਸਕਰ ਨੇ ਲੇਵੈ, ਭਾਏ ਨਾ ਸਾਕੈ ਜਾਲੇ। ਪਾਣੀ ਡੁਬੋ ਨਹੀਂ ਸਕਦਾ, ਅੱਗ ਦਾ ਸੁਭਾਅ ਸਾੜ ਕੇ ਸਭ ਕੁਛ ਸਵਾਹ ਕਰ ਦਿੰਦੀ ਹੈ। ਭਾਈ ਤਨ ਭਾਵੇਂ ਤੇਰਾ ਸੜ ਕੇ ਸਵਾਹ ਹੋ ਜੇ, ਪਰ ਤੇਰਾ ਜਪਿਆ ਹੋਇਆ ਨਾਮ ਤੇਰੇ ਨਾਲ ਅੰਤ ਤੱਕ ਨਿਭੇਗਾ। ਦੁਨਿਆਵੀ ਤਨ ਕਦੋਂ ਤੱਕ ਹੈ? ਜਦੋਂ ਤੱਕ ਸਵਾਸ ਚੱਲ ਰਹੇ ਨੇ, ਉਦੋਂ ਤੱਕ ਹੀ ਪਰਿਵਾਰ ਹੈ, ਉਦੋਂ ਤੱਕ ਹੀ ਤੇਰੀਆਂ ਮਹਿਲ ਮਾੜੀਆਂ, ਤੇਰੀਆਂ ਕਾਰਾਂ ਗੱਡੀਆਂ ਸਭ ਕੁਝ ਤੇਰਾ ਹੈ। ਬਸ ਸਵਾਸ ਨਹੀਂ ਆਇਆ ਤੇ ਸਭ ਕੁਝ ਭਾਈ ਫਿਰ ਤੇਰੇ ਲਈ ਬੇਗਾਨਾ ਹੋ ਜਾਵੇਗਾ। ਇਹ ਤਾਂ ਸਾਡੀ ਵਿਅਰਥ ਦੀ ਭੱਜ ਦੌੜ ਹੈ। ਜੇਕਰ ਗੁਰਬਾਣੀ ਮੁਤਾਬਕ ਸਮਝੀਏ ਤੇ ਬੰਦੇ ਦੀ ਬੁਨਿਆਦ ਕੀ ਹੈ? ਬਚਨ ਆਉਂਦਾ ਹੈ, ਹਮ ਆਦਮੀ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ, ਇੱਕ ਸਵਾਸ ਦੀ ਖੇਡ ਹੈ। ਗੁਰੂ ਤੇਗ ਬਹਾਦਰ ਮਹਾਰਾਜ ਆਖਦੇ ਨੇ, ਜੈਸੇ ਜਲ ਤੇ ਬੁੱਧ ਬੁੱਧਾ ਉਪਜੈ ਬਿਨਸੈ ਨੀਤ। ਅਕਸਰ ਬਰਸਾਤਾਂ ਵਿੱਚ ਆਪਾਂ ਵੇਖਦੇ ਹਾਂ ਬੁਲਬਲੇ ਪੈਦਾ ਹੁੰਦੇ ਨੇ, ਕੁਝ ਸਕਿੰਟ ਵਿੱਚ ਬੁਲਬਲਾ ਫਿਰ ਫੁੱਟ ਜਾਂਦਾ, ਫਿਰ ਦੂਜਾ ਬਣਦਾ ਉਹ ਵੀ ਫੁੱਟ ਜਾਂਦਾ। ਭਾਈ ਇਸ ਤਰ੍ਹਾਂ ਹੀ ਬਿਲਕੁਲ ਆਖਦੇ ਨੇ, ਤੇਰਾ ਜੀਵਨ ਹੈ, ਤੂੰ ਦੁਨਿਆਵੀ ਧਨ ਇਕੱਤਰ ਕਰਨ ਵਿੱਚ ਜ਼ੋਰ ਲਾਇਆ। ਗੁਰੂ ਸਾਹਿਬ ਆਖਦੇ ਨੇ ਨਾਮ ਰੂਪੀ ਧਨ ਇਕੱਤਰ ਕਰ, ਕਿਉਂਕਿ ਦੁਨਿਆਵੀ ਧਨ ਇਕੱਤਰ ਕਰਨ ਵਿੱਚ ਮਨੁੱਖ ਹੇਰਾ ਫੇਰੀ ਕਰਨ ਤੋਂ ਵੀ ਗੁਰੇਜ ਨਹੀਂ ਕਰਦਾ। ਜਿੱਥੋਂ ਮਰਜ਼ੀ ਧਨ ਆਵੇ, ਇੱਥੋਂ ਤੱਕ ਆਪਾਂ ਵੇਖਦੇ ਹਾਂ ਸੰਸਾਰ ਅੰਦਰ ਭਰਾ ਭਰਾ ਦਾ ਹੱਕ ਮਾਰ ਲੈਂਦਾ, ਪਰ ਗੁਰੂ ਸਾਹਿਬ ਆਖਦੇ ਨੇ ਭਾਈ ਨਾਮ ਰੂਪੀ ਧਨ ਇਕੱਤਰ ਕਰਨਾ ਕਰ, ਜੋ ਅੰਤ ਵੇਲੇ ਤੇਰੇ ਨਾਲ ਨਿਭੇਗਾ। ਅੱਗੇ ਕਿਰਪਾ ਕੀਤੀ ਹੈ, ਰੰਗ ਸਭੇ ਨਾਰਾਇਣ ਜੇਤੇ ਮਨ ਭਾਵਨ। ਪਰਮਾਤਮਾ ਦੇ ਵਾਹਿਗੁਰੂ ਜੀ ਨੇ ਜਿੰਨੇ ਵੀ ਕੋਤਕ ਹੋ ਰਹੇ ਨੇ, ਵਾਹਿਗੁਰੂ ਜੀ ਜਿੰਨੇ ਵੀ ਕੋਤਕ ਕਰ ਰਹੇ ਨੇ, ਕਿਉਂਕਿ ਸਭ ਕੁਝ ਵਾਹਿਗੁਰੂ ਜੀ ਦੇ ਹੁਕਮ ਵਿੱਚ ਹੈ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਵਾਹਿਗੁਰੂ ਜੀ ਜਿੰਨੇ ਵੀ ਕੋਤਕ ਕਰ ਰਹੇ ਨੇ, ਜਿੰਨੇ ਵੀ ਕੋਤਕ ਅਸੀਂ ਵੇਖਦੇ ਹਾਂ ਨਾਮ ਧਨ ਦੀ ਬਰਕਤ ਨਾਲ, ਜਦੋਂ ਮਨੁੱਖ ਨਾਮ ਦਾ ਰਸੀਆ ਹੁੰਦਾ ਫਿਰ ਸਮਝ ਲੱਗਦੀ ਹੈ, ਉਹ ਸਾਰੇ ਹੀ ਮਨ ਨੂੰ ਪਿਆਰੇ ਲੱਗਦੇ ਨੇ। ਭਾਵ ਫਿਰ ਮਨੁੱਖ ਨੂੰ ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਆ ਜਾਂਦਾ। ਹਰੇਕ ਕੋਤਕ ਹਰੇਕ ਰਜ਼ਾ ਵਿੱਚ, ਭਾਵੇਂ ਦੁੱਖ ਹੈ ਸੁੱਖ ਹੈ, ਮਨੁੱਖ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦਾ, ਉਹਨੂੰ ਹਰੇਕ ਪਰਮਾਤਮਾ ਦਾ ਕੀਤਾ ਹੋਇਆ ਕੋਤਕ ਪਿਆਰਾ ਲੱਗਦਾ। ਅਸੀਂ ਸੁੱਖ ਮੰਗਦੇ ਹਾਂ, ਅਮੀਰੀ ਮੰਗਦੇ ਹਾਂ, ਪਰ ਗੁਰੂ ਸਾਹਿਬ ਆਖਦੇ ਨੇ, ਗੁਰੂ ਨਾਨਕ ਪਾਤਸ਼ਾਹ, ਵੀ ਪਰਮਾਤਮਾ ਤੇਰੀ ਹਰੇਕ ਦਾਤ ਮੈਨੂੰ ਪ੍ਰਵਾਨ ਹੈ, ਕੇਤਿਆਂ ਦੁੱਖ ਭੁੱਖ ਸਦ ਮਾਰ, ਇਹ ਪੀ ਦਾਤ ਤੇਰੀ ਦਾਤਾਰ, ਭੁੱਖੇ ਰਹੀਏ
भावे नाम दुनियावी धन की कमी होवे पर जिहड़ा नाम दा रसी है ਉਹ ਇਹਦੇ ਵਿੱਚ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ ਪਰਮਾਤਮਾ ਨੂੰ ਉਲੰਭਾ ਨਹੀਂ ਦਿੰਦਾ ਨਹੀਂ ਤਾਂ ਸਾਡੀ ਕੀ ਹਾਲਤ ਹੈ ਕੋਈ ਮਾੜਾ ਜਿਹਾ ਦੁੱਖ ਆਇਆ ਜੀਵਨ ਵਿੱਚ ਅਸੀਂ ਕਈ ਵਾਰ ਪਰਮਾਤਮਾ ਨੂੰ ਹੀ ਉਲੰਭਾ ਦੇਣ ਲੱਗ ਪੈਂਦੇ ਹਾਂ ਵੀ ਸਾਡੇ ਨਾਲ ਪਰਮਾਤਮਾ ਪਤਾ ਨਹੀਂ ਕਿਉਂ ਕਰ ਰਿਹਾ ਹੈ ਅਸੀਂ ਤਾਂ ਕੁਝ ਮਾੜਾ ਨਹੀਂ ਕੀਤਾ ਪਰ ਗੁਰੂ ਸਾਹਿਬ ਆਖਦੇ ਜਦੋਂ ਫਿਰ ਹਿਰਦਾ ਪਰਮੇਸ਼ਰ ਦੇ ਨਾਮ ਵਿੱਚ ਰੰਗਿਆ ਜਾਂਦਾ ਹੈ ਫਿਰ ਹਰੇਕ ਹੀ ਰੰਗ ਪਰਮਾਤਮਾ ਦਾ ਪਿਆਰਾ ਲੱਗਦਾ ਹੈ ਅੱਗੇ ਕਿਰਪਾ ਕੀਤੇ ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ ਫਿਰ ਇਹ ਵੀ ਸਮਝ ਆ ਜਾਂਦੀ ਹੈ ਵੀ ਵਾਹਿਗੁਰੂ ਜੀ ਨੇ ਆਪ ਸਮੁੱਚੇ ਜੀਵਾਂ ਨੂੰ ਪੈਦਾ ਕੀਤਾ ਉਸਦੇ ਪੈਦਾ ਕੀਤੇ ਜੀਵ ਉਹੀ ਕੁਝ ਕਰਦੇ ਹਨ ਜੋ ਪ੍ਰਭੂ ਜੀ ਨੂੰ ਚੰਗਾ ਲੱਗਦਾ ਹੈ ਪਰਮਾਤਮਾ ਨੇ ਸਾਨੂੰ ਰਚਿਆ ਸਮਸਤ ਜੀਵਾਂ ਦੀ ਰਚਨਾ ਵਾਹਿਗੁਰੂ ਜੀ ਨੇ ਕੀਤੀ ਹੈ ਵਾਹਿਗੁਰੂ ਜੀ ਰਚਨਾ ਬੇਅੰਤ ਹੈ ਇੱਥੇ ਜੀਵਾਂ ਦੀ ਆਪਣੀ ਮਰਜ਼ੀ ਨਹੀਂ ਗੁਰੂ ਸਾਹਿਬ ਆਖਦੇ ਨੇ ਜੀਵ ਉਹੀ ਕਰਦੇ ਨੇ ਜੋ ਪਰਮਾਤਮਾ ਕਰਾਉਂਦਾ ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨਾ ਹਾਰਾ ਦੇਖੋ ਉਹਦੀ ਰਚਨਾ ਕਿੰਨੀ ਬੇਅੰਤ ਹੈ ਆਪਾਂ ਜੇਕਰ ਡੂੰਘਾਈ ਵਿੱਚ ਜਾ ਕੇ ਵਿਚਾਰੀਏ ਇੱਕ ਦਰਖਤ ਨੂੰ ਲੈ ਲਵੋ ਉਹਨੂੰ ਹਜ਼ਾਰਾਂ ਪੱਤੇ ਲੱਗੇ ਨੇ ਇੱਕ ਪੱਤੇ ਦਾ ਆਕਾਰ ਦੂਜੇ ਪੱਤੇ ਨਾਲ ਨਹੀਂ ਮਿਲਦਾ ਭਾਵੇਂ ਛੋਟਾ ਹੋਵੇਗਾ ਬਣਤਰ ਵਿੱਚ ਫਰਕ ਹੋਵੇਗਾ ਵੀ ਇੱਕ ਪੱਤਾ ਦੂਜੇ ਨਾਲ ਨਹੀਂ ਮਿਲਦਾ ਇਹਨੇ ਬੇਅੰਤ ਜੀਵਾਂ ਨੂੰ ਸਾਜਿਆ ਅੱਜ ਕੱਲ੍ਹ ਹੁਣ ਫਿੰਗਰ ਹੁੰਦੇ ਨੇ ਭੈਣ ਭਰਾਵਾਂ ਦੇ ਫਿੰਗਰ ਦੇ ਨਿਸ਼ਾਨ ਆਪਸ ਵਿੱਚ ਨਹੀਂ ਮਿਲਦੇ ਉਹ ਕਿੰਨਾ ਬੇਅੰਤ ਹੈ ਕਿੰਨੀ ਬੇਅੰਤ ਉਹਦੀ ਰਚਨਾ ਹੈ ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ ਅੱਗੇ ਕਿਰਪਾ ਕੀਤੀ ਹੈ ਜੋ ਪ੍ਰਭ ਕੀਤੇ ਆਪਣੇ ਸਹੀ ਕਹੀਏ ਧੰਨ ਜਿਨ੍ਹਾਂ ਜੀਵਾਂ ਨੂੰ ਪ੍ਰਭੂ ਨੇ ਆਪਣੀ ਸਿਫਤ ਸਲਾਹ ਦੀ ਦਾਤ ਬਖਸ਼ ਕੇ ਆਪਣਾ ਬਣਾ ਲਿਆ ਉਹਨਾਂ ਨੂੰ ਜਗਤ ਵਿੱਚ ਸ਼ਾਬਾਸ਼ ਮਿਲਦੀ ਹੈ ਉਹਨਾਂ ਦੀ ਲੋਕ ਵਿੱਚ ਹੀ ਸੋਭਾ ਤੇ ਪਰਲੋਕ ਵਿੱਚ ਵੀ ਸੋਭਾ ਉਹਨਾਂ ਨੂੰ ਕਹਿਣ ਤੋਂ ਭਾਵ ਜਿਉਂਦੇ ਜੀ ਸੰਸਾਰ ਅੰਦਰ ਇੱਜ਼ਤ ਮਾਣ ਸਤਿਕਾਰ ਮਿਲਦਾ ਤੇ ਸੰਸਾਰ ਤੋਂ ਗਿਆ ਪ੍ਰਭੂ ਦੇ ਦਰਬਾਰ ਵਿੱਚ ਵੀ ਉਹ ਸਤਿਕਾਰੇ ਜਾਂਦੇ ਨੇ ਅੱਗੇ ਕਿਰਪਾ ਕੀਤੀ ਹੈ ਆਪਣ ਲਈਆ ਜੇ ਮਿਲੇ ਵਿਛੜ ਕਿਉਂ ਰੋਵਨ ਹੁਣ ਗੁਰੂ ਸਾਹਿਬ ਆਖਦੇ ਨੇ ਪਰ ਵਾਹਿਗੁਰੂ ਜੀ ਜੀਵਾਂ ਦੇ ਆਪਣੇ ਉੱਦਮ ਨਾਲ ਨਹੀਂ ਮਿਲ ਸਕਦਾ ਜੇਕਰ ਅਸੀਂ ਸੋਚੀਏ ਵੀ ਆਪਣੀ ਸਿਆਣਪ ਦੇ ਨਾਲ ਪਰਮਾਤਮਾ ਨੂੰ ਪਾ ਲਵਾਂਗੇ ਕਹਿੰਦੇ ਨਹੀਂ ਜੇਕਰ ਜੀਵਾਂ ਦੇ ਆਪਣੇ ਉੱਦਮ ਆਪਣੀ ਸਿਆਣਪ ਨਾਲ ਮਿਲਦਾ ਹੁੰਦਾ ਫਿਰ ਜੀਵ ਉਹਦੇ ਤੋਂ ਵਿਛੜ ਕੇ ਦੁਖੀ ਕਿਉਂ ਹੁੰਦੇ ਆਪਣ ਲਈਆ ਜੇ ਮਿਲੇ ਵਿਛੜ ਕਿਉਂ ਰੋਵਨ ਇਹ ਆਪਣੀ ਸਿਆਣਪ ਦੇ ਨਾਲ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਆਪਣੀ ਚਤੁਰਾਈ ਦੇ ਨਾਲ ਵਿਦਿਆ ਪੜ੍ਹ ਕੇ ਫਿਰ ਕਹਿੰਦੇ ਵਿਛੋੜਾ ਕਿਉਂ ਪੈਣਾ ਸੀ ਵਿਛੜ ਕੇ ਜੀਵਨ ਦੁਖੀ ਕਿਉਂ ਹੋਣਾ ਸੀ ਕਹਿਣ ਤੋਂ ਭਾਵ ਭਾਈ ਇਹਦੇ ਵਿੱਚ ਤੇਰੀ ਸਿਆਣਪ ਤੇਰੀ ਚਤੁਰਾਈ ਤੇਰੀ ਵਿਦਿਆ ਕੰਮ ਆਉਣ ਵਾਲੀ ਨਹੀਂ ਬਸ ਤੂੰ ਆ ਕੇ ਨਕਮਸਤਕ ਹੋ ਨਿਵ ਜਾਸ ਪਰਮਾਤਮਾ ਅੱਗੇ ਜਿਸ ਅੱਗੇ ਸਾਰਾ ਸੰਸਾਰ ਨਿਭਦਾ ਅਰਦਾਸਾਂ ਬੇਨਤੀਆਂ ਕਰ ਫਿਰ ਤੈਨੂੰ ਜਾ ਕੇ ਪਰਮਾਤਮਾ ਕੋਲੋਂ ਭਾਈ ਨਾਮ ਦੀ ਦਾਤ ਮਿਲਣੀ ਹੈ ਜੇਕਰ ਅਸੀਂ ਨਾਮ ਜਪਦੇ ਹਾਂ ਜਾਂ ਹੁਣ ਆਪਾਂ ਗੁਰੂ ਘਰ ਬੈਠੇ ਹਾਂ ਇਹ ਸਭ ਵਾਹਿਗੁਰੂ ਜੀ ਦੀ ਕਿਰਪਾ ਵਾਹਿਗੁਰੂ ਜੀ ਸਾਨੂੰ ਲੈ ਕੇ ਆਏ ਤੇ ਅਸੀਂ ਆਏ ਹਾਂ ਆਪਣੀ ਸਿਆਣਪ ਦੇ ਨਾਲ ਨਹੀਂ ਮਨੁੱਖ ਅੰਮ੍ਰਿਤ ਵੇਲੇ ਜਾਗ ਕੇ ਵੀ ਗੁਰੂ ਘਰ ਨਹੀਂ ਹੁੰਦਾ ਬਾਣੀ ਨਹੀਂ ਪੜ੍ਹ ਸਕਦੇ ਜੇਕਰ ਉਹਦੀ ਕਿਰਪਾ ਨਾ ਹੋਵੇ ਅੱਗੇ ਕਿਰਪਾ ਕੀਤੀ ਹੈ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਣ ਸਾਧੂ ਤੋਂ ਭਾਵ ਇੱਥੇ ਗੁਰੂ ਹੈ ਕਹਿੰਦੇ ਹੇ ਨਾਨਕ ਵਾਹਿਗੁਰੂ ਦੇ ਮਿਲਾਪ ਦਾ ਆਨੰਦ ਉਹੀ ਜੀਵ ਮਾਣਦੇ ਨੇ ਜਿਨ੍ਹਾਂ ਨੂੰ ਗੁਰੂ ਦਾ ਸਾਥ ਮਿਲ ਜੇ ਕਿਉਂਕਿ ਗੁਰੂ ਨੇ ਸਾਨੂੰ ਪਰਮੇਸ਼ਰ ਨਾਲ ਮਿਲਾਉਣਾ ਭੇਦ ਕੋਈ ਨਹੀਂ ਗੁਰ ਪਰਮੇਸ਼ਰ ਇੱਕੋ ਜਾਣ ਭੇਦ ਕੋਈ ਨਹੀਂ ਪਰ ਕਹਿੰਦੇ ਪੂਰੇ ਗੁਰੂ ਦੇ ਲੜ ਲੱਗੇਗਾ ਭਾਈ ਪੂਰੇ ਗੁਰੂ ਨੇ ਨਾਮ ਦੀ ਦਾਤ ਬਖਸ਼ ਕੇ ਤੈਨੂੰ ਪਰਮੇਸ਼ਰ ਦੇ ਨਾਲ ਮਿਲਾ ਦੇਣਾ ਪਰਮੇਸ਼ਰ ਦੇ ਚਰਨਾਂ ਵਿੱਚ ਭੇਦ ਕਰ ਦੇਣਾ ਇੱਕ ਮਿਕ ਕਰ ਦੇਣਾ ਬਚਨ ਹੁੰਦਾ ਹੈ ਗੁਰ ਕਿਰਪਾ ਜਿਹ ਨਰਕੋ ਕੀਨੀ ਤੈ ਇਹ ਜੁਗਤ ਪਛਾਨੀ ਨਾਨਕ ਲੀਨ ਭਿਓ ਗੋਬਿੰਦ ਸਿਉ ਜਿਉਂ ਪਾਨੀ ਸੰਗ ਪਾਨੀ ਜਿਵੇਂ ਪਾਣੀ ਵਿੱਚ ਪਾਣੀ ਮਿਲ ਜਾਂਦਾ ਹੈ
ਹੁਣ ਪਹਿਲਾਂ ਬਾਲਟੀ ਵਿੱਚ ਪਾਣੀ ਪਿਆ ਉਦਾਹਰਣ ਦੇ ਤੌਰ ਤੇ ਜੱਗ ਪਾਣੀ ਦਾ ਹੋਰ ਪਾ ਦੀਏ ਪਛਾਣ ਨਹੀਂ ਸਕਦੇ ਪਹਿਲਾਂ ਪਾਣੀ ਕਿਹੜਾ ਤੇ ਹੁਣ ਪਾਇਆ ਕਿਹੜਾ ਹੈ। ਇਸ ਤਰ੍ਹਾਂ ਜਦੋਂ ਭਗਤ ਨਾਮ ਜਪਦਾ ਪ੍ਰੇਮ ਵਿੱਚ ਭਿੱਜ ਕੇ ਫਿਰ ਪਰਮਾਤਮਾ ਆਪਣਾ ਰੂਪ ਬਖਸ਼ ਦਿੰਦਾ ਅੱਗੇ ਕਿਰਪਾ ਕੀਤੀ ਹੈ ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ ਜਿਸ ਮਨੁੱਖ ਦੇ ਮੱਥੇ ਉੱਤੇ ਭਾਗ ਜਾਗ ਜਾਏ ਜਿਹਦੇ ਪੁਰਬਲੇ ਕਰਮ ਚੰਗੇ ਕੀਤੇ ਹੋਣ ਉਸ ਨੂੰ ਜੇਠ ਮਹੀਨਾ ਸੁਹਾਵਣਾ ਲੱਗਦਾ ਹੈ ਉਸੇ ਨੂੰ ਪ੍ਰਭੂ ਮਾਲਕ ਮਿਲਦਾ ਹੈ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ ਜਿਹਦੇ ਪੁਰਬਲੇ ਭਾਗ ਜਾਗ ਜਾਣ ਚੰਗੇ ਕਰਮ ਜੋ ਅਸੀਂ ਪਿੱਛੇ ਕਰਕੇ ਆਏ ਹਾਂ ਉਹਨਾਂ ਕਰਮਾਂ ਦੀ ਬਦੌਲਤ ਜਿਹਨੂੰ ਪੂਰਾ ਗੁਰੂ ਮਿਲ ਗਿਆ ਪੂਰੇ ਗੁਰੂ ਦੇ ਲੜ ਲੱਗ ਕੇ ਨਾਮ ਜਪ ਕੇ ਜਿਹਨੇ ਪਰਮੇਸ਼ਰ ਨੂੰ ਪਾ ਲਿਆ ਜੋ ਪਰਮੇਸ਼ਰ ਦੇ ਚਰਨਾਂ ਚ ਭੇਦ ਹੋ ਗਿਆ ਉਹਦੇ ਲਈ ਇਹ ਮਹੀਨਾ ਜੇਠ ਦਾ ਸੁਹਾਵਣਾ ਹੈ ਭਾਗਾਂ ਭਰਿਆ ਹੈ। ਸੋ ਗੁਰੂ ਸਾਹਿਬ ਨੇ ਇਸ ਮਹੀਨੇ ਦੇ ਰਾਹੀਂ ਸਾਨੂੰ ਸਮਝਾ ਦਿੱਤਾ ਭਾਈ ਇਹ ਜਿਹੜਾ ਮਨੁੱਖਾ ਜਨਮ ਮਿਲਿਆ ਬੜਾ ਅਨਮੋਲ ਹੈ ਇਹਦੀ ਸੰਭਾਲ ਕਰਨੀ ਚਾਹੀਦੀ ਹੈ ਸਾਨੂੰ। ਦੁਨਿਆਵੀ ਕੰਮ ਧੰਦੇ ਚੁਗਲੀ ਨਿੰਦਿਆ ਕਰਨ ਵਾਸਤੇ ਸਾਨੂੰ ਜੀਵਨ ਨਹੀਂ ਮਿਲਿਆ। ਬਚਨ ਹੁੰਦਾ ਆਪਾਂ ਰੋਜ਼ ਪੜ੍ਹਦੇ ਹਾਂ ਭਈ ਪ੍ਰਾਪਤ ਮਾਨਕ ਦੇ ਹੋਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਜਿਹੜਾ ਜੀਵਨ ਮਿਲਿਆ ਇਹ ਪਰਮੇਸ਼ਰ ਨੂੰ ਮਿਲਣ ਵਾਸਤੇ। ਆਇਓ ਸੁਣਨ ਪੜ੍ਹਨ ਕੋ ਬਾਣੀ ਨਾਮ ਵਿਸਾਰ ਲੱਗੈ ਅਨ ਲਾਲਚ ਬਿਰਥਾ ਜਨਮ ਪੁਰਾਣੀ। ਪਰਮਾਤਮਾ ਨੂੰ ਮਿਲਣਾ ਪਰਮਾਤਮਾ ਦੇ ਚਰਨ ਚ ਅਭੇਦ ਹੋਣਾ ਸਾਡੇ ਜੀਵਨ ਦਾ ਮਨੋਰਥ ਇਹੀ ਹੈ। ਦੇਖੋ ਕੰਮ ਧੰਦੇ ਅਸੀਂ ਕਰਨੇ ਨੇ ਇਹ ਨਹੀਂ ਆਖੇ ਗੁਰੂ ਸਾਹਿਬ ਨੇ ਵੀ ਕੰਮ ਧੰਦੇ ਛੱਡ ਦੋ ਨਹੀਂ। ਗੁਰੂ ਨੇ ਸਿੱਖ ਨੂੰ ਕਿਰਤੀ ਬਣਾਇਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਜੀਵਨ ਵੇਖੇ ਉਹਨਾਂ ਨੇ ਦੇਖੋ ਬਚਪਨ ਵਿੱਚ ਮੱਝਾਂ ਵੀ ਚਾਰੀਆਂ ਮੋਦੀ ਖਾਨੇ ਜਾ ਕੇ ਮੋਦੀ ਦੀ ਨੌਕਰੀ ਵੀ ਕੀਤੀ ਸੱਚਾ ਸੌਦਾ ਵਪਾਰ ਵੀ ਕੀਤਾ ਤੇ ਅੰਤ ਵੇਲੇ ਕਰਤਾਰਪੁਰ ਨਗਰ ਵਸਾ ਕੇ ਖੇਤੀਬਾੜੀ ਵੀ ਕੀਤੀ। ਉਹਨਾਂ ਨੇ ਸਭ ਕੁਛ ਸਾਡੇ ਲਈ ਕੀਤਾ ਵੀ ਮੇਰਾ ਸਿੱਖ ਕੀਰਤੀ ਹੋਵੇ। ਆਪਾਂ ਇਹ ਪੰਕਤੀਆਂ ਪੜ੍ਹਦੇ ਹਾਂ ਕਈ ਵਾਰ ਲਿਖੀਆਂ ਮਿਲਦੀਆਂ ਨੇ। ਸਿੱਖੀ ਦਾ ਸਿਧਾਂਤ ਹੀ ਹੈ ਨਾਮ ਜਪੋ ਕਿਰਤ ਕਰੋ ਵੰਡ ਕੇ ਛਕੋ। ਵੀ ਨਾਮ ਜਪਦਿਆਂ ਕਿਰਤ ਕਰਦਿਆਂ ਕਰਦਿਆਂ ਭਾਈ ਤੂੰ ਪਰਮੇਸ਼ਰ ਦਾ ਨਾਮ ਜਪਣਾ ਫਿਰ ਉਹ ਤੇਰਾ ਹਰੇਕ ਕੀਤਾ ਹੋਇਆ ਕੰਮ ਵੀ ਸਫਲ ਹੈ ਜੇ ਕੰਮ ਕਰਦਿਆਂ ਤੈਨੂੰ ਮਾਲਕ ਯਾਦ ਹੈ। ਪਰਮੇਸ਼ਰ ਨੂੰ ਭੁਲਾਇਆ ਫਿਰ ਸੰਸਾਰ ਅੰਦਰ ਮਨੁੱਖ ਦੀ ਖੱਜਲ ਖੁਆਰੀ ਹੁੰਦੀ ਹੈ ਧੱਕੇ ਹੀ ਪੈਂਦੇ ਨੇ। ਬਚਨ ਹੁੰਦਾ ਹੈ ਹਰ ਬਿਸਰਤ ਸਦਾ ਖੁਆਰੀ ਤਾਂ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਹਾਰੀ। ਸੋ ਵਾਹਿਗੁਰੂ ਜੀ ਅੱਗੇ ਅਰਦਾਸ ਕਰੇ ਸਤਿਗੁਰੂ ਜੀ ਕਿਰਪਾ ਕਰਨ ਇਹ ਜੋ ਮਹੀਨਾ ਅੱਜ ਪ੍ਰਾਰੰਭ ਹੋਇਆ ਹੈ ਸਾਡਾ ਸਭਨਾਂ ਦਾ ਆਪਣੇ ਭਾਣੇ ਵਿੱਚ ਸੁਖਮਈ ਆਨੰਦਮਈ ਬਾਣੀ ਪੜ੍ਹਦਿਆਂ ਦਾ ਬਤੀਤ ਕਰਾਉਣ। ਹੁਣ ਅਗਲਾ ਪ੍ਰੋਗਰਾਮ ਤੁਹਾਨੂੰ ਸੈਕਟਰੀ ਸਾਹਿਬ ਨੇ ਦੱਸਣਾ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।